ਜੀ ਮੇਰੇ ਨਿਆਜ ਪਿਆਰੇ ਭਾਈ, ਮੇਰੇ ਲੁੱਡੇ ਵੀਰਾ, ਮੇਰੇ ਨਿੱਕੇ ਵੀਰਾ ਮਲਕ ਉਮਰ ਦਰਾਜ ਬੁਰਾਣ ਸਾਹਿਬ, ਅਹਿਮਦ ਯਾਦ ਆਕਿਬ ਸਾਹਿਬ, ਜਨਾਬ ਦੀ ਨਜ਼ਰ ਦੌੜਾ ਤਵੱਜੋ ਕਰਨੀ ਕਿ ਤੈਨੂੰ ਜਿਵੇਂ ਕੋਈ ਯਾਦ ਆ ਮੰਨ ਲੈਣਾ ਬੰਦੇ ਕੂੜੇ ਕੂੜ ਮਰੇ, ਤੈਨੂੰ ਮੈਨੂੰ ਇਕੱਠਿਆਂ ਵੇਖ ਨਹੀਂ ਸਕਦੇ, ਗੱਲਾਂ ਫੋੜਨ ਕਾਣ ਕਰੇ ਯਾਦ ਸਮਝਿਆ ਕਰ, ਤੈਨੂੰ ਮੈਨੂੰ ਇਕੱਠਿਆਂ ਵੇਖ ਨਹੀਂ ਸਕਦੇ, ਗੱਲਾਂ ਫੋੜਨ ਕਾਣ ਕਰੇ ਵਗ ਗਿਆ ਜਿੱਥੇ ਸਿਰ ਦੇਣਾ ਬਈ ਅਹਿਮਦ ਯਾਦ ਆਕਿਬ ਸਾਹਿਬ, ਕਿਆ ਬਾਤ, ਕਿਤੇ ਵਗ ਗਿਆ ਜਿੱਥੇ ਜਿੰਨ ਦੇਣਾ ਤਾਨੇ ਬਾਲ ਵੀ ਦੁਲਫੀ ਦਿੰਦੇ ਹਨ, ਸਜਣਾ ਤੂੰ ਫੁੱਟ ਕੇ ਮੌਤ ਨਹੀਂ ਆਉਂਦੀ ਬੰਦੇ ਉਤਲੇ ਮਾਰ ਕੇ ਦਿੰਦੇ, ਵਾਹ ਵਾਹ ਕਿਆ ਬਾਤ ਹੈ, ਕਿਆ ਬਾਤ ਹੈ ਜੀ, ਮੇਰੇ ਸ਼ਹਿਜ਼ਾਦੇ ਤੇ ਛੋਟੇ ਵੀਰ ਉਮਰ ਦਰਾਜ ਦੌਰਾਨ, ਤੇਰੀ ਨਜ਼ਰ ਦੌੜਾ ਇੱਕ ਲੱਤ ਬੋਏ ਤੇ ਲਾ ਨਿਤ ਸ਼ਾਹੀ ਨੂੰ ਰਾਣੀ, ਕਦੀ ਸੱਜਣ ਜ਼ਵਾਲ ਵੀ ਆਉਂਦੇ, ਕਦੀ ਸੱਜਣ ਜ਼ਵਾਲ ਵੀ ਆਉਂਦੇ ਨੇ ਪਰਵੇਸ਼ ਭਾਈ, ਕਦੀ ਜ਼ੁਲਫੀ ਤੰਗੀਆਂ ਆਉਂਦੀਆਂ ਹਨ, ਕਈ ਡਾਂਗ ਖੁਸ਼ਹਾਲ ਵੀ ਆਉਂਦੇ, ਅਹਿਮਦ ਯਾਦ ਸਾਰੇ ਲੱਗਦੇ ਹੀ ਸਾਹਿਬ ਜਗੀਰ ਨਹੀਂ ਆਉਂਦੇ, ਕੁਝ ਵਿੱਚ ਕੰਗਾਲ ਵੀ ਆਉਂਦੇ ਨੇ, ਥੁੱਡਾ ਵੇਖ ਕੇ ਮਾਰ ਬੇਤਕੀਆਂ ਦਾ ਝੁਲੀਆਂ ਵਿੱਚ ਲਾਲ ਵੀ ਆਉਂਦੇ ਨੇ ਜੀ, ਮੇਰੇ ਨਿਹਾਇਤ ਹੀ ਪਿਆਰੇ ਬਾਈ ਤੇ ਲੁੱਡੇ ਬਿਰਾ ਤੇ ਛੋਟਾ ਬਿਰਾ ਉਮਰ ਯਾਦ ਬੁਰਾਣ, ਤੇਰੀਆਂ ਅੱਖੀ ਅੱਲਾ ਵੇਖਣ ਕਾਣ ਬਣਾਈਆਂ, ਉਸ ਬੰਦੇ ਦੇ ਟੰਗ ਲਈ ਸਾਹ ਨਹੀਂ, ਮੇਰੇ ਜਿੰਦਿਆਂ ਤੂੰ ਪਰੇਸ਼ਾਨ ਹੋਵੇ ਤੇਰਾ ਜ਼ੁਲਫੀ ਲਾ ਲੈ ਬਾਹ ਨਹੀਂ। ਜੀ ਮੇਰੇ ਨਿਹਾਇਤ ਹੀ ਪਿਆਰੇ ਭਾਈ ਮਲਕ ਉਮਰ ਦਰਾਜ ਬੁਰਾਣ ਸਾਹਿਬ, ਜਨਾਬ ਦੀ ਨਜ਼ਰ ਬਾਜਨ ਅਹਿਮਦ ਯਾਦ ਆਕਿਬ ਸਾਹਿਬ, ਭਾਈ ਪਰਵੇਸ਼ ਸਾਹਿਬ, ਦੋੜੇ ਪੰਜ ਉਮਰ ਦਰਾਜ ਸੁਣਾਵਣੇ ਤਫਸੀਲ ਨਾਲ ਤੇ ਮਿਹਰਬਾਨੀ ਤਵੱਜੋ ਕਰੇ ਸੋ, ਦੋੜਿਆਂ ਦਾ ਉਨਵਾਨ ਮੈਂ ਪੇਸ਼ ਕਰ ਰਿਹਾ ਕਿ ਦੋ ਬੇਲੀ ਬੜੇ ਬੇਲੀ ਇੱਕ ਦੂਜੇ ਤੋਂ ਇੱਕ ਜੱਟ ਨਾ ਵਿਖੇ, ਉਸ ਤੋਂ ਘਰ ਦੇਣਾ ਪਾਬੰਦੀ ਲਾ ਦਿੱਤੀ, ਭਾਈ ਉਮਰ ਦਰਾਜ ਜ਼ੁਲਫਕਾਰ ਤੁਸੀਂ ਇੱਕ ਦੂਜੇ ਨੂੰ ਮਿਲਣਾ ਨਹੀਂ, ਕੁਦਰਤੀ ਨਾ ਬਾਅਦ ਵਿੱਚ ਆਜ਼ਾਦ ਹੋਣ ਨਾ ਤੇ ਮਿਲੇ, ਬੜੇ ਦਿਨਾਂ ਬਾਅਦ ਭਾਈ ਪਰਵੇਸ਼ ਇੱਕ ਦੂਜੇ ਦੀ ਗੱਲ ਬਾਂਹੀ ਪਾਈ ਬੈਠਣ, ਦੁੱਖ ਸੁੱਖ ਦੀਆਂ ਕਰ ਰਹਿਣ, ਹੋਰ ਗੱਲਾਂ ਗੱਲਾਂ 'ਚ ਬੇਲੀ ਜੀ ਆਉਣ, ਕਾਹੇ ਗੱਲ ਐਸੀ ਹੋਈ ਨਾ ਤੇ ਲੜ ਪਏ, ਇੱਕ ਉੱਠੀ ਕੇ ਟੁਰ ਪਿਆ ਉਮਰ ਦਰਾਜ, ਜਿਹੜਾ ਉੱਠੀ ਕੇ ਟੁਰ ਪਿਆ ਉਹਦੇ ਇਹ ਜ਼ਿਹਨ ਚ ਆ ਵੀ ਪਿਛਲਾ ਉੱਠੀ ਸੀ ਮੈਨੂੰ ਨਾਪ ਲੈ ਸੀ ਵੰਜਣ ਨਹੀਂ ਦਿੰਦਾ, ਜਿਹੜਾ ਪਿੱਛਾ ਬੈਠਾ ਜੀ ਉਸਕੇ ਇਤਨੇ ਦਿਨਾਂ ਬਾਅਦ ਮਿਲਿਆ, ਬੇਲੀ ਇਹ ਮਜ਼ਾਕ ਪੇ ਕਰਦਾ ਵਹਿੰਦਾ ਹੀ ਨਹੀਂ, ਮੈਂ ਉਮਰ ਦਰਾਜ ਅਗਲਾ ਸਫ਼ਰ ਕਰ ਗਿਆ, ਪਿਛਲੇ ਜੱਟ ਤੋਂ ਬਾਅਦ ਸਮਾਲ ਕੀਤੀ ਕਿ ਮੇਰਾ ਬੇਲੀ ਸ਼ਾਇਦ ਸੱਚੀ ਮੁੱਚੀ ਰੁੱਸ ਗਿਆ, ਉੱਠਿਆ ਭਾਈ ਪਰਵੇਜ਼ ਚੱਲਣਾ ਚੱਲਦਾ ਉਹਦੇ ਖੁਰਿਆਂ 'ਤੇ ਚੱਲਣਾ ਸ਼ੁਰੂ ਕੀਤਾ, ਚੱਲਦਾ ਚੱਲਦਾ ਦਰਿਆ ਦੀ ਮਣ 'ਤੇ ਆਇਆ, ਉੱਥੇ ਉਹਦੇ ਖੁਰੇ ਗਾਇਬ ਹੋ, ਇਹ ਵੇਖਦਾ ਨਾ ਤਾਂ ਕੋਈ ਅਹਿਮਦ ਯਾਦ ਆ ਕੇ ਬਾਹਰ ਇੱਕ ਬੰਦਾ ਬੈਠਾ, ਉਸ ਤੋਂ ਪੁੱਛੋ ਭਾਈ ਜਾਨ ਇਸ ਇਸ ਰੰਗ ਦਾ ਕੁੱਤੋਂ ਬੰਦਾ ਡਿੱਠਾ, ਉਹਦਾ ਕਹਿੰਦੇ ਬੜਾ ਡਿੱਠਾ, ਉਹਦਾ ਕਹੇ ਇੰਝ ਨਹੀਂ ਜੇ ਡਿੱਠਾ ਹੀ ਨਾ ਤਾਂ ਮੈਨੂੰ ਇਹ ਦੱਸ ਟੁੱਟਦਾ ਕਿਵੇਂ ਵਹਿੰਦਾ ਜੀ, ਉਹਦੇ ਹਾਲਾਤ ਕੀ ਹਨ, ਵਹਿੰਦਾ ਕਿਵੇਂ ਪਿਆ, ਉਹ ਅਜਨਬੀ ਸ਼ਖਸ ਆਦਾ, ਮੈਂ ਜਨਾਬ ਨੂੰ ਦੌੜਾ ਸੁਣਾ ਰਿਹਾ ਉਮਰ ਦਰਾਜ, ਉਹ ਆਦਾ ਦੇ ਲਾਣ ਤੇ ਆਈ ਇੱਕ ਫੁੱਲ ਜਿਹਾ ਚਿਹਰਾ, ਮੈਂ ਵੇਖਿਆ ਵਹਿੰਦਾ ਪਾਰਾ, ਇੱਕ ਕਦਮ ਜ਼ਮੀਨ ਤੇ ਰੱਖਦਾ ਹੱਥ ਪਿੱਛ ਵੇਦਾ ਜੀ, ਇੱਕ ਕਦਮ ਜ਼ਮੀਨ ਜਿਆ
ਇੱਕ ਕਦਮ ਜ਼ਮੀਨ ਤੇ ਰੱਖਦਾ ਹਾ ਪਿਛਵੇ ਦਾ ਪੰਜ ਪੰਜ ਵਾਰ ਆ ਮਰਿਆ ਤੋਂ ਦੀ ਟੋਰ ਤੋਂ ਜ਼ੁਲਫੀ ਸ਼ੱਕ ਪਾਉਂਦਾ ਏ ਜਿਵੇਂ ਸਦੀਆਂ ਦਾ ਬਿਮਾਰ ਆ ਅੱਲਾ ਜਾਣਦਾ ਹੇਠਾਂ ਮੂੰਹ ਕਰਕੇ ਰੋਂਦਾ ਬਹਿੰਦਾ ਜ਼ਾਰੋ ਜ਼ਾਰ ਆ ਉਹਦਾ ਕਸਲਾ ਤੇਰੇ ਪੱਕੇ ਬੰਦਾ ਉਆ ਮੈਂ ਪਰਵੇਜ਼ ਉਹਦਾ ਕਿ ਯਾਰ ਇੰਜੇ ਮੈਂ ਤੇਰੇ ਕੋਲ ਜੇ ਗੁਜ਼ਰਿਆ ਕਿ ਗੱਲ ਕੀਤੀ ਸੀ ਉਹ ਬਾਈ ਅਹਿਮਦ ਯਾਦ ਆ ਕੇ ਵਾਕਿਆ ਮੈਂ ਤੂੰ ਪੰਜ ਸੱਤ ਕਦਮ ਅਗੇਰੇ ਟੁਰ ਕੇ ਅੰਦਾਜ਼ਾ ਹੈ ਮੈਂ ਤੂੰ ਪੰਜ ਸੱਤ ਕਦਮ ਅਗੇਰੇ ਟੁਰ ਕੇ ਰੇ ਆਪਣੇ ਆਪ ਖਲੋ ਆਈ ਉਮਰ ਦਰਾਜ ਮੈਨੂੰ ਸੱਦ ਕੇ ਯਾਦ ਆਇਆ ਮਿਲ ਗਿਆ ਮੂੰਹ ਕਿਸਮਤ ਵਿੱਚ ਲਿਖਿਆ ਜੋ ਆਈ ਮੈਂ ਪੁੱਛਿਆ ਇਸ ਵੇਲੇ ਕਿਉਂ ਮੈਂ ਨਾ ਸ਼ਾਮ ਬੇਟਾ ਮੈਂ ਪੁੱਛਿਆ ਇਸ ਵੇਲੇ ਕਿਉਂ ਮੈਂ ਨਾ ਪਿਆ ਇਹ ਗੱਲ ਸੁਣ ਕੇ ਰੋ ਆਈ ਉਹ ਬੰਦਾ ਸੰਗਤ ਦਾ ਚੋਣ ਮੰਗਾਈ ਭਾਵੇਂ ਜ਼ਾਤ ਦਾ ਜ਼ੁਲਫੀ ਜੋ ਆਈ ਉਹਦਾ ਯਾਰ ਸੁਣਾ ਤੇਰੇ ਫਿਕਰ ਬੰਦਾ ਉਹ ਆਈ ਹੁਣ ਇੰਜ ਮੇਰੀ ਬਸ ਇਹ ਵਿੱਚ ਮੰਨਣੀ ਕਹੀਂ ਨਹੀਂ ਧੂਆਂ ਲਗਾਵਾਂ ਤੇ ਉਹਦਾ ਮੈਨੂੰ ਪਤਾ ਕਰ ਭਾਈ ਉਮਰ ਦਰਾਜ ਜੀ ਹੁਣ ਗੱਲਾਂ ਦਾ ਤੁਹਾਨੂੰ ਆਦਾ ਹੈ ਮੇਰੇ ਫੁੱਟ ਗਏ ਸੱਜਣ ਦੀ ਹਾਲ ਹਕੀਕਤ ਵੰਜ ਕਾਸਿਦ ਵੱਜ ਕੇ ਲਈਆ ਦੇ ਮੈਂ ਢੇਰ ਸਲਾਮ ਗਰੀਬ ਦੀ ਤਰਫੋਂ ਪੁੱਛ ਕਿਵੇਂ ਨਿਭਦੀ ਪਈ ਆ ਤੇਰੇ ਮਿਲਣ ਦੀ ਸਿੱਖ ਸੁਣ ਜ਼ੁਲਫੀ ਨੂੰ ਉਮਰ ਦਰਾਜ ਅੱਲਾ ਜਾਣਦਾ ਖਾਂਦੀ ਪਈ ਆ ਮਿਲ ਕੱਲ ਪਰਸੋਂ ਤਾਈ ਉਧਰ ਤੇਰੇ ਮੈਨੂੰ ਸਿਰਿਓਂ ਲਾ ਦੇ ਗਈ ਉਹ ਵਗ ਮੰਦਾ ਅਮਨ ਯਾਦ ਭਾਈ ਵਗ ਮੰਦਾ ਜੋ ਇਹ ਹਾਲਾਤ ਵੇਖਦਾ ਪਿਛਲਾ ਜਿਹੜਾ ਇੰਤਜ਼ਾਰ ਚ ਹੁੰਦਾ ਬੜਾ ਕਾਲ ਆਉਂਦਾ ਹੁਣ ਭਾਈ ਪਰਵੇਜ਼ ਨੇ ਇਹਨੇ ਗਲੀ ਵੇ ਨਾ ਕਾਕੇ ਅੱਡੇ ਤੋਂ ਅੰਚ ਸਿਗਟਾਂ ਲਈ ਆ ਹਾਲਾਂਕਿ ਦੋ ਮਿੰਟ ਦਾ ਰਾਹ ਹੈ ਸਾਨੂੰ ਬੜੀ ਕੋਫ ਤੋਂ ਸੀ ਪਤਾ ਨਹੀਂ ਆਇਆ ਹੀ ਨਹੀਂ ਉਹ ਅਜਾ ਵਾਢਾ ਹੀ ਆ ਨਾ ਭਾਈ ਪਰਵੇਜ਼ ਉਹ ਅਜਾ ਵਾਢਾ ਹੀ ਆ ਨਾ ਪਿਛਲਾ ਬੜਾ ਕਾਲ ਆਈ ਉਹ ਅਜਾ ਉਸ ਤੋਂ ਦੂਰ ਆ ਤੋਂ ਪਿਆਦਾ ਤੈਨੂੰ ਮਿਲਿਆ ਜਾਂ ਕੋਈ ਨਾ ਮਿਲਿਆ ਭਾਈ ਉਮਰ ਦਰਾਜ ਤੈਨੂੰ ਮਿਲਿਆ ਜਾਂ ਕੋਈ ਨਾ ਮਿਲਿਆ ਹੇਠਾਂ ਬਹਿ ਕੇ ਛੇੜ ਕਹਾਣੀ ਕਿਹੜੇ ਰੰਗ ਜ਼ੁਲਫੀ ਵਸਦੀ ਪਈ ਆ ਮਜਬੂਰ ਦੀ ਸੰਗਤ ਪੁਰਾਣੀ ਵਾਹ ਦੱਸੇ ਹੌਲੂ ਹੌਲੂ ਮੇਰਾ ਦਿਲ ਘਟਦਾ ਦੱਸੇ ਹੌਲੂ ਹੌਲੂ ਜਿਹੜੇ ਉੱਥੇ ਰਾਜ ਵੇਖੇ ਦੱਸੇ ਹੌਲੂ ਹੌਲੂ ਮੇਰਾ ਦਿਲ ਘਟਦਾ ਨਾਲੇ ਦੇਖ ਕਈ ਖਾਸ ਨਿਸ਼ਾਨੀ ਕਈ ਦਿਆਂ ਤੂੰ ਖੁੱਥੇ ਫੁੱਲ ਵਾਂਗੂ ਮੇਰੀ ਬਹਿੰਦੀ ਹੈ ਸ਼ਕਲ ਘੁਮਾਣੀ ਉਹਦਾ ਕਜੇ ਉਹਦੇ ਨਾ ਉਮਰ ਦਰਾਜ ਉਹਦਾ ਕਜੇ ਉਹਦੇ ਹਾਲਾਤ ਪੁੱਛਣੇ ਦਿਲ ਤੇ ਆਸ ਰੱਖ ਜੀ ਰੱਖੀ ਬੈਠਾ ਉਹਦੇ ਰੱਖਿਆ ਉਹਦਾ ਉਹਦੀ ਚੀਰਵੀਂ ਅੱਖ ਚੋਂ ਹੰਝਵਾਂ ਦਾ ਜਿਹੜਾ ਉੱਥੇ ਹਾਲਾਤ ਵੇਖ ਆਇਆ ਉਹਦਾ ਉਹਦੀ ਚੀਰਵੀਂ ਅੱਖ ਚੋਂ ਹੰਝਵਾਂ ਦਾ ਚੀਰਵੀਂ ਅੱਖ ਕਿਸੇ ਨੂੰ ਖੁਦਾ ਦਿੰਦਾ ਨਾ ਨਹੀਂ ਤਾਂ ਸਾਰੀਆਂ ਵਿਹੜੀਆਂ ਅੱਖ ਹੁੰਦੀਆਂ ਉਹਦੀ ਚੀਰਵੀਂ ਅੱਖ ਚੋਂ ਹੰਝਵਾਂ ਦਾ ਪਿਆ ਵਗਦਾ ਚੰਦ ਦਰਿਆ ਆਈ ਭਾਈ ਅਹਿਮਦ ਯਾਦ ਆ ਕਿਪਸੇ ਜੀ ਜੀ ਹੱਸੋ ਰੋਂਦਿਆਂ ਰੋਂਦਿਆਂ ਗਸ਼ ਪਏ ਬਹਿੰਦੇ ਠੱਠੇ ਸੱਜਣ ਭਰੇਂਦਾ ਸਾਈ ਉਮਰਿਆ ਉਹ ਪਿਆਦਾ ਏ ਠੱਠੇ ਸੱਜਣ ਭਰੇਂਦਾ ਸਾਈ ਤੇ ਪਿਆ ਦਾ ਜ਼ੁਲਫੀ ਰਾਂਝਣਾ ਹੋ ਗਏ ਇੰਨੇ ਲਿਖਿਆ ਲੇਖ ਖੁਦਾ ਆਈ ਇੱਕੇ ਦੇਸ਼ ਤੇ ਰਾਏ ਕੇ ਹਾਏ ਕਿਸਮਤ ਸਰਾਣਾ ਸੱਜਣ ਜੁਦਾ ਮਿਹਰਬਾਨੀ ਵਾਹ ਕੀ ਬਾਤ ਮਿਹਰਬਾਨੀ ਕੀ ਬਾਤ ਜ਼ਬਰਦਸਤ ਹੁਣ ਇਹਨ ਕਰਨ ਇਹਨੂੰ ਠੀਕ ਨਾ ਵਾਹ ਵਾਹ ਜੀ ਮੇਰੇ ਨਿਹਾਇਤ ਹੀ ਪਿਆਰੇ ਭਾਈ ਮਲਕ ਉਮਰ ਦਰਾਜ ਬੁਰਹਾਨ ਸਾਹਿਬ ਮੇਰੇ ਲੁੱਡੇ ਫਿਰਾ ਜਨਾਬ ਦੀ ਨਜ਼ਰ ਤੋਂ ਲੱਗ ਸਾਨੂੰ ਵੱਧ ਵੀ ਮੁਲਕ ਤੂੰ ਢੇਰ ਪਿਆਰਾ ਹੈ ਭਾਵੇਂ ਸੱਜਣ ਸਲਾਮ ਨੂੰ ਦਿੰਦਾ ਉਮਰ ਦਰਾਜ ਤੇਰੇ ਉੱਟੇ ਜ਼ੁਲਫੀ ਜੱਟ ਨਾ ਨਿਭਦਾ ਤੇਰੇ ਤਾਂ ਹੀ ਵਧਾ ਪੈਰ ਨਾ ਪੈਂਦਾ ਤੋੜੇ ਕੱਖ ਨਾ ਜਾਣੇ ਇੱਕ ਗੱਲ ਦਾ ਪਿਆ ਹਾਂ ਐਲਾਨ ਕਰੇਂਦਾ
ਉਹ ਕੋਈ ਸੋਨੇ ਦਾ ਹੀ ਬਣ ਕੇ ਆ ਜਾਵੇ, ਤੇਰੀ ਜੁੱਤੀ ਜਾਈ ਨਾ ਸਮਝਿਆ ਦਾ। ਵਾਹ ਭਾਈ ਮਿਹਰਬਾਨੀ, ਜ਼ਬਰਦਸਤ, ਮਾਸ਼ਾਅੱਲਾ। ਤੁਹਾਡੀ ਜ਼ਿੰਦਗੀ ਕਰੇ ਸਲਾਮਤ ਰਹੋ, ਬਿਰਾਓ, ਤੁਹਾਡੀਆਂ ਮੁਹੱਬਤਾਂ ਜੀ, ਮਿਹਰਬਾਨੀ। ਮੈਂ ਨਾ ਭਾਈ ਅਹਿਮਦ ਯਾਦ ਆਕਬ ਸਾਹਿਬ ਇੱਕ ਜਨਾਬ ਦੀ ਨਜ਼ਰ ਦੌੜਾ ਕਰਦੇ ਹਾਂ ਕਿ ਜਿਹਦੇ ਨਜ਼ਰ ਬਮਾਈਆਂ ਕੋ ਤੂੰ ਦਿਸਣਾ, ਬੰਦਾ ਹੋਰ ਦਿਸੀਂਦਾ ਹੀ ਕੋਈ ਨਹੀਂ। ਵਾਹ ਅਹਿਮਦ ਯਾਦ, ਜਿਹਦੇ ਨਜ਼ਰ ਬਮਾਈਆਂ ਕੋ ਤੂੰ ਦਿਸਣਾ, ਬੰਦਾ ਹੋਰ ਦਿਸੀਂਦਾ ਹੀ ਕੋਈ ਨਹੀਂ। ਤੇ ਇੱਥੋਂ ਨਿਖੜ ਕੇ ਜ਼ੁਲਫੀ ਜ਼ਿੰਦਗੀ ਦਾ ਸਾਥ ਵਕਤ ਕਟੀਂਦਾ ਹੀ ਕੋਈ ਨਹੀਂ। ਅੱਲਾ ਪਾਕ ਤੇ ਵਿਸ ਅੱਲਾ ਰਾਸੀਆਂ ਤੂੰ, ਹੁਣ ਕੂੜ ਮਰੀਂਦਾ ਹੀ ਕੋਈ ਨਹੀਂ, ਜਦਾਂ ਤੇਰੇ ਸੱਤ ਤੇ ਨਾ ਪੜਾਈਆਂ ਜਾਣੇ ਜੀਂਦਾ ਹੀ ਕੋਈ ਨਹੀਂ। ਵਾਹ ਮਿਹਰਬਾਨੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਮਾਸ਼ਾਅੱਲਾ ਜੀ। ਮੇਰੇ ਨਿਆਤ ਹੀ ਪਿਆਰੇ ਭਾਈ ਅਹਿਮਦ ਯਾਦ ਆਕਬ ਸਾਹਿਬ, ਤਹਿਰ ਜੋੜਾ ਸਾਹਿਬ, ਮੇਰੇ ਬਹੁਤ ਹੀ ਪਿਆਰੇ ਤੇ ਨਿੱਕੇ ਵੀਰਾ ਮਲਕ ਉਮਰ ਦਰਾਜ ਬੁਰਾਣ, ਸਾਨੂੰ ਵੱਧ ਵੀ ਮੁਲਕ ਤੋਂ ਢੇਰ ਪਿਆਰਾ ਹੈ, ਭਾਵੇਂ ਸੱਜਣ ਸਲਾਮ ਨੂੰ ਦਿੰਦਾ, ਤੇਰੇ ਉੱਟੇ ਜ਼ੁਲਫੀ ਜੱਟ ਨਹੀਂ ਨਿਭਦਾ, ਤੇਰੇ ਤਾਂ ਹੀ ਮਤਾਂ ਪੈਰ ਨਾ ਪੈਂਦਾ। ਤੋੜੇ ਕੱਖ ਨਾ ਜਾਣੇ ਇੱਕ ਗੱਲ ਦਾ ਉਮਰ ਜੀ, ਤੋੜੇ ਕੱਖ ਨਾ ਜਾਣੇ ਇੱਕ ਗੱਲ ਦਾ ਪਿਆ, ਹਾਂ ਐਲਾਨ ਕਰੇਂਦਾ, ਕੋਈ ਸੋਨੇ ਦਾ ਹੀ ਬਣ ਕੇ ਆ ਜਾਵੇ, ਤੇਰੀ ਜੁੱਤੀ ਜੀ ਆਈ ਨਾ ਸਮਝੇਂਦਾ। ਮਿਹਰਬਾਨੀ, ਆ ਜਾ ਆ ਜਾ, ਮੇਰੇ ਵਿਆਹ ਉਮਰ ਯਾਦ ਬੁਰਾਣ ਦਾ ਹੁਕਮ ਹੈ, ਉਹਨਾਂ ਦੇ ਹੁਕਮ ਦੀ ਤਾਮੀਲ ਕਰਦੇ ਹਾਂ। ਫੋਟੋ ਕਦਣ ਬੁਲੈਂਦੇ ਨੇ ਵਾਗਿਆਂ ਦੇ, ਕਿਹੜਾ ਕਮਲਾ ਦੁਲਫੀ ਰੋ ਨਹੀਂ। ਵਾਹ ਵਾਹ ਵਾਹ, ਉਮਰੀ ਜਿਹੜੇ ਵਿਹਲੀ ਆਉਂਦੇ ਨੇ ਵਕਤਾਂ ਦੇ, ਲੈਂਦੇ ਬਾਂ ਕੇ ਖਬਰਾਂ ਉਹ ਨਹੀਂ, ਸਿਰੋਂ ਲੈਂਦੀ ਹੈ ਯੋਧਾ ਰੱਬ ਦੇ ਨਾਂ ਤੇ, ਇਹ ਹਾਲ ਜ਼ੁਲਮਾਤ ਦੇ ਜੋ ਨਹੀਂ। ਉਮਰ ਯਾਦ ਹੱਟ ਵੱਜੂ ਹੀ ਖੇਡ, ਯਾਤੀ ਦੀ ਪਰਦੇਸ ਵੀ ਖਤਰਾ ਉਹ ਨਹੀਂ। ਵਾਹ ਵਾਹ ਵਾਹ, ਮਿਹਰਬਾਨੀ। ਵਾਹ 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 ਵਾਹ, ਬਸ ਕਰੋ ਤੇ ਕੋਠੀ ਤੇ ਗਏ ਹੋ ਜਾਂ।